नमस्कार अदा सत श्री अकाल जी। पंजाब अकैडमी ऑनलाइन दे विच तुहाडा स्वागत है। अज जिहड़ा अज अपना टॉपिक है जिहड़ा आपां सबजैक्ट स्टार्ट किया होया सीगा वो CDP सीगा चाइल्ड डिवेलपमेंट एंड सैकोलॉजी। ठीक है जी, ये आपां कर रहे सीगे ग्रोथ एंड डिवेलपमेंट जिहड़ा आपां चैप्टर स्टार्ट किया होया सीगा उस नूं आपां जिहड़ा हैगा स्टार्टिंग अगे वधावांगे जिथों तक हो गया सी उस तों नैक्सट टॉपिक ही जिहड़ा हैगा इस नूं शुरू करांगे। ठीक है जी, वधदे आं अपने सैशन वाला। अच्छा, एक मैं तुहानूं होर एक इनफॉर्मेशन दे दां कि मैं अज MCQ पाए सीगे जिहड़े नैशनल एजुकेशन पॉलिसी दे MCQ लैके आया सी 19-20 MCQ सीगे। तो जिन्हें भी कैंडीडेटा ने वो नहीं देखे तो प्लीज़ है ये है भी उन्होंने जरूर देखो क्योंकि वह पेपर वास्ते बहुत ही जरूरी ने। तुसीं कहा सी कि MCQ जिहड़ा हैगा लैके आओ तो मैं कोशिश की है कि सारे MCQ जिहड़े हैगे पंजाबी ते अंग्रेजी दे विच जिहड़े हैगे ट्रांसलेट करके तुहानूं दित्ते जाण। तो मैं सारे पहली क्लास जिहड़ी हैगी MCQ बेस्ड जिहड़ी हैगी नैशनल एजुकेशन पॉलिसी की मैं कंप्लीट कर दित्ती है। तो उस तो बाद जिहड़ी हैगी नैक्सट कल नूं होवेगी ते नाल करीकुलम की भी कल नूं जिहड़ी हैगी है अपनी क्वेश्चन जिहड़े हैगे MCQ जिहड़े हैगे आ वो होणगे। तो सारे स्टूडेंटां नूं यही है कि वो जिहड़े MCQ की जिहड़ी क्लास है मैं अपलोडड कर दित्ती है। मैं ग्रुप दे विच मैसेज भी पाया सीगा जदों मैं स्टार्ट कर रहा सी सैशन नूं तां उहदे विच की है कि तुसीं जा जिहड़ा हैगा यूट्यूब चैनल दे उपर जाके उस नूं देख सकदे हो। ठीक है जी, उहदी PDF जिहड़ी हैगी है शाम तक तुहाडे ग्रुपां दे विच आ जाएगी। जिन्हें भी अपने अकैडमी दे ग्रुप बने आ टैलीग्राम होया ते वट्सअप ग्रुप होया उहदे विच मैं तुहानूं सैंड कर दिता जाऊगा। तो उन्होंने जोड़े है रीड जरूर करो क्योंकि वो नाल ही वो टॉपिक भी मैं दोबारा डिस्कस किए हुए जोड़े जोड़े क्वेश्चन जितों उठे से मैं उन्होंने टॉपिकों भी दोबारा रिवाइज किया होगा। तो इस करके की है कि तुम अपना जोड़ा क्वेश्चन MCQ बेस्ड जी वीडियो है उन्होंने जरूर देखो तो अपने MCQ जोड़े है नोट करो। बाकी मैं जी है शीट तू ग्रुप के पा दी जाऊगी। ओके, वादे अपने सैशन के वाल। यह सारा सैशन आपां जिहड़ा हैगा एक कर लिया सीगा। आपां स्टार्ट करना सीगा फिजिकल डिवेलपमेंट एंड अर्ली चाइल्डहुड पीड मुढ़ली बाल अवस्था दा शरीरक विकास किदां हुंदा गा ये जिहड़ी चीज़ है आपां स्टार्ट अज करनी सी। तो फिजिकल डिवेलपमेंट की हुंदी है? फिजिकल डिवेलपमेंट अर्ली चाइल्डहुड केयर जिहड़ी हैगी पीरियड हुंदा वह 3 to 6 साल का हुंदा गा। मुढ़ली बाल अवस्था का समा जिहड़ा हुंदा है शरीरक की जिहड़ी रफ्तार है वह घट जाती है। तो यह जिहड़ा समा जे तुहानूं पुछा जाए 3 to 6 साल का तुसीं दसोंगे। मुढ़ली बाल अवस्था समय बच्चे की 5 साल जिहड़ी विच हैगा उहदा कद जिहड़ा हैगा 7 to 8 इंच ही वधेगा। तो बहुत इंपोर्टेंट गल है कि जे तुहानूं पुछा जाए कि मुढ़ली बाल अवस्था दे विच बच्चे का कद किन्ने इंच तक वधदा है तो तुसीं जरूर दसोंगे 7 to 8 इंच तक वधदा। जे उन्होंने साल भी तुहानूं दस्सिया तां वधिया गल है। जे तुहानूं सीधा पुछा होया कि मुढ़ली बाल अवस्था दे विच बच्चे का जिहड़ा हैगा कद है वह किन्ना ग्रोथ करता जां किन्ना वधदा है तो उसनूं तुसीं जरूर दस्सिओ कि वह 7 to 8 इंच तक उहदा जिहड़ा हैगा कद है वधदा है। अच्छा, कई बार पुछा जाता है टॉयज़ जिहड़ी एज है वह किहड़ी हुंदी है अर्ली चाइल्डहुड केयर नूं जिहड़ी अर्ली चाइल्डहुड के जिहड़ी एज हुंदी आ टॉय एज ही कहा जांदा है। जां नवें जमे बच्चे का जे तुहानूं पुछा जाए भार किन्ना हुंदा हैगा तो नवें जनमे बच्चे का जिहड़ा भार है वह किन्ना हुंदा हैगा जी वह 7 पाउंड का हुंदा हैगा। ठीक है जी, इस चीज़ नूं जरूर याद रखियो। तो इहदी जिहड़ी एज है उस जिहड़ा उहदा कद है वह 7 to 8 इंच का हुंदा है तो उहदे विच जिहड़ा भार हुंदा है 4 to 6 गुणा वधदा जी 4 to 6 गुणा जिहड़ा उहदा भार है वह ग्रोथ करदा हैगा। लत्तां दी जिहड़ी लंबाई है बाकी शरीर नालों तेजी नाल वधदी है ते मुढ़ली बाल अवस्था विच जिहड़ी लत्तां दी अपनी लंबाई है वह की करदी है बहुत तेजी नाल वधदी है बाकी शरीर नालों बहुत ज़्यादा तेजी नाल उहदी ग्रोथ हुंदी है। उस तो बाद है जी फिफ्थ ईयर की जिहड़ी उम्र हुंदी है 5 साल की उम्र विच भार जिहड़ा हैगा 43 पाउंड अते कद जिहड़ा हैगा 42 इंच का हो जाता है। तो यह जरूर याद रखियो 5 साल की उम्र के भार है जिहड़ा वह 43 पाउंड ठीक है अते कद जी दे तक गल करा तो 42 इंच तक जिहड़ा हैगा वध जाता है। फिजिकल डिवेलपमेंट एंड लेटर चाइल्डहुड पीरियड
ਸਰੀਰਕ ਵਿਕਾਸ ਦੀ ਪਿਛਲੀ ਬਾਲ ਅਵਸਥਾ ਕਿਹੜੀ ਹੁੰਦੀ ਹੈ 6 ਤੋਂ ਲੈ ਕੇ ਜਿਹੜੀ 12 ਸਾਲ ਤੱਕ ਆਪਾਂ ਕਰਨੀ ਹੈ। ਵੈਸੇ ਇਹ ਸਿਲੇਬਸ ਦੇ ਵਿੱਚ ਜਿਹੜਾ ਹੈਗਾ ਨਾ ਥੋੜ੍ਹਾ ਮੋਟਾ ਨਹੀਂ ਹੈਗਾ, ਮੈਂ ਫਿਰ ਵੀ ਤੁਹਾਨੂੰ 3 ਤੋਂ ਲੈ ਕੇ 6 ਸਾਲ ਤੱਕ ਹੀ ਆਪਾਂ ਨੂੰ ਸਿਲੇਬਸ ਦੇ ਵਿੱਚ ਦੱਸਿਆ, ਤਾਂ ਕਿਤੇ ਨਾ ਕਿਤੇ ਇਹ ਵੀ ਆਪਾਂ ਨੂੰ ਜਿਹੜੇ ਹੈਗੇ ਕੁਐਸਚਨ ਜ਼ਰੂਰ ਪੁੱਛੇ ਜਾ ਸਕਦੇ ਆ, ਅਤੇ ਤੁਸੀਂ ਇਸ ਚੀਜ਼ ਨੂੰ ਜ਼ਰੂਰ ਯਾਦ ਰੱਖਿਓ। ਮੇਨ ਜਿਹੜਾ ਹੈਗਾ 12 ਸਾਲ ਤੱਕ ਜਿਹੜਾ ਆਪਾਂ ਪੀਰੀਅਡ ਪੜ੍ਹਦੇ ਹਾਂ, 6 ਤੋਂ ਲੈ ਕੇ 8 ਸਾਲ ਤੱਕ ਜਿਹੜਾ ਮੇਨ ਪੀਰੀਅਡ ਪੜ੍ਹਦੇ ਹਾਂ ਆਪਾਂ, ਚਲੋ 12 ਸਾਲ ਤੱਕ ਦਾ ਵੀ ਡਿਸਕਸ ਕਰ ਲੈਂਦੇ ਹਾਂ। ਵੈਸੇ ਮੇਨ ਫੋਕਸ ਜਿਹੜਾ 8 ਸਾਲ ਤੱਕ ਜ਼ਰੂਰ ਰੱਖਿਓ। 6 ਤੋਂ ਲੈ ਕੇ 8 ਸਾਲ ਦੀ ਉਮਰ ਵਿੱਚ ਬੱਚੇ ਦਾ ਵਾਧਾ ਜਿਹੜਾ ਹੈਗਾ ਬਹੁਤ ਤੇਜ਼ੀ ਨਾਲ ਵਾਧਾ ਜੀ, ਜ਼ਰੂਰ ਯਾਦ ਰੱਖਿਓ ਕਿ 6 ਤੋਂ ਲੈ ਕੇ 8 ਸਾਲ ਦੀ ਉਮਰ ਤੱਕ ਬੱਚੇ ਦਾ ਜਿਹੜਾ ਵਾਧਾ ਹੈ ਬਹੁਤ ਹੀ ਤੇਜ਼ੀ ਨਾਲ ਹੁੰਦਾ ਹੈਗਾ। 10 ਸਾਲਾਂ ਤੱਕ ਬੱਚੇ ਦਾ ਜਿਹੜਾ ਕੱਦ ਹੈ ਉਹ 44 ਇੰਚ ਤੱਕ ਹੋ ਜਾਂਦਾ, ਅਤੇ ਇਹਦਾ ਜਿਹੜਾ ਭਾਰ ਹੈ ਉਹ 70 ਪਾਉਂਡ ਤੱਕ ਵੱਧ ਜਾਂਦਾ ਹੈਗਾ। ਇਹ ਜਿਹੜੀ ਪਿਛਲੀ ਬਾਲ ਅਵਸਥਾ ਹੈ ਉਹਦੀ ਗੱਲ ਹੋ ਰਹੀ ਹੈ। ਪਿਛਲੀ ਬਾਲ ਅਵਸਥਾ ਦੇ ਵਿੱਚ ਕੀ ਹੁੰਦਾ ਹੈਗਾ, 10 ਸਾਲਾਂ ਤੱਕ ਬੱਚੇ ਦਾ ਜਿਹੜਾ ਕੱਦ ਹੈ ਉਹ ਜਿਹੜਾ ਕੱਦ ਹੈ ਉਹ 44 ਇੰਚ ਤੱਕ ਹੋ ਜਾਂਦਾ ਹੈ, ਅਤੇ 70 ਪਾਉਂਡ ਜਿਹੜਾ ਹੈਗਾ ਉਹਦਾ ਭਾਰ ਹੋ ਜਾਂਦਾ ਹੈ। ਇਸ ਉਮਰ ਵਿੱਚ ਬੱਚੇ ਦੇ ਵਿੱਚ ਪਤਲਾਪਣ ਆ ਜਾਂਦਾ ਕਿਉਂਕਿ ਉਹ ਵਧਣਾ ਸ਼ੁਰੂ ਹੋ ਜਾਂਦਾ, ਅਤੇ ਚਿਹਰੇ ਦੇ ਵਿੱਚ ਵੀ ਕਾਫੀ ਸਥਾਨ ਦੀਆਂ ਤਬਦੀਲੀਆਂ ਆਉਂਦੀਆਂ ਨੇ, ਤਾਂ ਇਹ ਜ਼ਰੂਰ ਯਾਦ ਰੱਖਿਓ। ਕਿਉਂਕਿ ਜਦੋਂ ਬੱਚੇ ਦੀ ਗਰੋਥ ਹੋਣ ਲੱਗ ਜਾਂਦੀ ਹੈ ਤਾਂ ਉਹਦੇ ਕੀ ਹੈ ਉਹਦੇ ਸਰੀਰ ਦੇ ਵਿੱਚ ਪਤਲਾਪਣ ਜਿਹੜਾ ਹੈਗਾ ਦੇਖਣ ਨੂੰ ਮਿਲਦਾ, ਅਤੇ ਉਹਦੇ ਚਿਹਰੇ ਦੀਆਂ ਜਿਹੜੀਆਂ ਹੈਗੀਆਂ ਤਬਦੀਲੀਆਂ ਵੀ ਦੇਖਣੀਆਂ ਆਪਾਂ ਨੂੰ ਸ਼ੋਅ ਹੋਣ ਲੱਗ ਜਾਂਦੀਆਂ ਨੇ। ਫਿਜ਼ੀਕਲ ਡਿਵੈਲਪਮੈਂਟ ਐਂਡ ਅਡਲਟਨੈਸ, ਕਹਿਣ ਦਾ ਮਤਲਬ ਕੀ ਹੈ, ਸਰੀਰਕ ਵਿਕਾਸ ਦੀ ਕਿਸ਼ੋਰ ਅਵਸਥਾ 12 ਤੋਂ ਲੈ ਕੇ 18 ਸਾਲ ਤੱਕ ਦੀ ਹੁੰਦੀ ਹੈ। ਇਹ 12 ਤੋਂ ਲੈ ਕੇ 18 ਸਾਲ ਤੱਕ ਦੀ, ਠੀਕ ਹੈ ਜੀ, ਇਹ ਜ਼ਰੂਰ ਯਾਦ ਰੱਖਿਓ। ਸਰੀਰਕ ਵਿਕਾਸ ਜਿਹੜੀ ਕਿਸ਼ੋਰ ਅਵਸਥਾ ਹੁੰਦੀ ਹੈ ਤਾਂ ਉਹ ਕਿੰਨੇ ਚਿਰ ਦੀ ਹੁੰਦੀ ਹੈ, 12 ਤੋਂ ਲੈ ਕੇ 18 ਸਾਲ ਤੱਕ ਦੀ ਹੁੰਦੀ ਹੈ। ਇਸ ਕਿਸ਼ੋਰ ਅਵਸਥਾ ਵਿੱਚ ਸਰੀਰ ਦਾ ਵਾਧਾ ਬਹੁਤ ਤੇਜ਼ੀ ਨਾਲ ਹੁੰਦਾ ਹੈ, ਤਾਂ ਇਹ ਜ਼ਰੂਰ ਯਾਦ ਰੱਖਿਓ ਕਿ ਇਸ ਜਿਹੜੀ ਕਿਸ਼ੋਰ ਅਵਸਥਾ ਹੈ ਉਹਦੇ ਵਿੱਚ ਸਰੀਰ ਦਾ ਵਾਧਾ ਜਿਹੜਾ ਹੁੰਦਾ ਹੈ ਉਹ ਬਹੁਤ ਹੀ ਤੇਜ਼ੀ ਨਾਲ ਹੁੰਦਾ ਹੈਗਾ। ਮੁੰਡੇ ਅਤੇ ਕੁੜੀਆਂ ਵਿੱਚ ਜੀਵਨ ਦਾ ਅਸੰਭਵ ਜਿਹੜਾ ਹੈਗਾ ਹੋ ਜਾਂਦਾ ਹੈਗਾ, ਜੀਵਨ ਦਾ ਆਰੰਭ ਜਿਹੜਾ ਹੈਗਾ ਉਹ ਹੋ ਜਾਂਦਾ ਹੈਗਾ। ਜ਼ਰੂਰ ਯਾਦ ਰੱਖਿਓ ਕਿ ਮੁੰਡੇ ਅਤੇ ਕੁੜੀਆਂ ਵਿੱਚ ਜੀਵਨ ਦਾ ਆਰੰਭ ਹੋਣਾ ਸ਼ੁਰੂ ਹੋ ਜਾਂਦਾ ਹੈਗਾ। ਮੁੰਡਿਆਂ ਨਾਲੋਂ ਕੁੜੀਆਂ ਇਸ ਸਮੇਂ ਵਿੱਚ ਜ਼ਿਆਦਾ ਕਿਸ਼ੋਰ ਅਵਸਥਾ ਦੇ ਵਿੱਚ ਹੁੰਦੀਆਂ ਨੇ। ਜ਼ਰੂਰ ਯਾਦ ਰੱਖਿਓ ਕਿ ਮੁੰਡੇ ਨਾਲੋਂ ਜ਼ਿਆਦਾ ਜਿਹੜੀ ਕੁੜੀ ਹੈ ਉਹਦੀ ਜ਼ਿਆਦਾ ਗਰੋਥ ਇਸ ਅਵਸਥਾ ਦੇ ਵਿੱਚ ਹੁੰਦੀ ਹੈ। ਵੈਰੀ ਵੈਰੀ ਇੰਪੋਰਟੈਂਟ ਪੁਆਇੰਟ ਜਿਹੜਾ ਅੱਗੇ ਤੁਹਾਨੂੰ ਮੈਂ ਕਰਾਉਣ ਜਾ ਰਿਹਾ ਹੈ, ਲੈਂਗੁਏਜ ਡਿਵੈਲਪਮੈਂਟ, ਭਾਸ਼ਾ ਦਾ ਵਿਕਾਸ ਹੋਣਾ। ਸ਼ਿਸ਼ੂ ਅਤੇ ਬਾਲ ਅਵਸਥਾ ਦੇ ਵਿੱਚ ਬੱਚਿਆਂ ਦੇ ਭਾਸ਼ਾ ਵਿਕਾਸ ਦੀਆਂ ਕਿਰਿਆਵਾਂ ਕਿਹੜੀਆਂ ਕਿਹੜੀਆਂ ਨੇ ਜਾਂ ਕਿਹੜੀਆਂ ਕਿਹੜੀਆਂ ਕਿਰਿਆਵਾਂ ਹੁੰਦੀਆਂ ਨੇ ਉਹ ਆਪਾਂ ਡਿਸਕਸ ਕਰਾਂਗੇ, ਠੀਕ ਹੈ ਜੀ। ਉਮ ਆਪਾਂ ਇੱਥੇ ਤੁਸੀਂ ਜਿਹੜਾ ਹੈਗਾ ਟੇਬਲ ਜ਼ਰੂਰ ਬਣਾ ਲਿਓ, ਜਿਵੇਂ ਉਮ ਮੈਂ ਲਿਖਿਆ ਹੋਇਆ ਉਮਰ ਹੈ, ਠੀਕ ਹੈ, ਕਿਹੜੀਆਂ ਕਿਹੜੀਆਂ ਐਕਟੀਵਿਟੀਜ਼ ਹੋਣਗੀਆਂ, ਕਿਰਿਆਵਾਂ ਕਿਹੜੀਆਂ ਕਿਹੜੀਆਂ ਹੋਣਗੀਆਂ। 2 ਮਹੀਨੇ ਦਾ ਜਿਹੜਾ ਬੱਚਾ ਹੁੰਦਾ ਹੈ ਉਹ ਕੀ ਕਰਦਾ ਹੈਗਾ, ਕਿਹੜੀ ਕਿਰਿਆ ਕਰਦਾ ਹੈ, ਰੋਣਾ, ਕੂਕੂ ਕਰਨਾ, ਠੀਕ ਹੈ ਜੀ, ਤਾਂ ਇਹ ਸਾਰੀਆਂ ਚੀਜ਼ਾਂ ਗੁਣਗੁਣਾਹਟ ਕਰਨਾ ਸਿੱਖ ਜਾਂਦਾ ਹੈਗਾ। ਜਿਹੜਾ 2 ਮਹੀਨਿਆਂ ਦਾ ਬੱਚਾ ਹੁੰਦਾ ਹੈ ਉਹ ਥੋੜ੍ਹਾ ਮੋਟਾ ਰੋਣਾ ਸਿੱਖ ਜਾਂਦਾ ਹੈਗਾ, ਉਹ ਕੂਕੂ ਕਰਨਾ ਜਿਹੜਾ ਹੈਗਾ ਸਿੱਖ ਜਾਂਦਾ, ਗੁਣਗੁਣਾਹਟ ਜਿਹੜਾ ਕਰਨੀ ਜਿਹੜਾ ਉਹ ਹੈਗਾ ਉਹ ਸ਼ੁਰੂ ਕਰ ਦਿੰਦਾ ਹੈ। 4 ਮਹੀਨੇ ਦਾ ਜਿਹੜਾ ਬੱਚਾ ਹੁੰਦਾ ਹੈ ਬੁਲਬੜਾਪਣ ਜਿਹੜਾ ਹੁੰਦਾ ਹੈਗਾ ਉਹ ਸ਼ੁਰੂ ਕਰ ਦਿੰਦਾ ਹੈ, ਅਤੇ ਜ਼ਿਆਦਾਤਰ ਸਵਰ ਧੁਨੀਆਂ ਅਤੇ ਅੱਧ ਵਿਅੰਜਨ ਦਾ ਉਚਾਰਨ ਕਰ ਸਕਦਾ ਹੈ, ਜਿਵੇਂ ਬੁੱਲਾਂ ਨੂੰ ਹਿਲਾਉਣਾ, ਠੀਕ ਹੈ। ਇਗਜ਼ਾਮਪਲ ਤੌਰ 'ਤੇ ਬੱਚਾ ਆਪਣੀ ਮਾਂ ਦਾ ਜਿਹੜਾ ਹੈਗਾ ਮਾਮਾ, ਬਾਬਾ, ਮਾਮਾ, ਮਾਂ ਆਦਿ ਜਿਹੜਾ ਕਹਿਣਾ ਇਹ ਸਿੱਖ ਜਾਂਦਾ ਹੈਗਾ। ਤਾਂ ਜ਼ਰੂਰ ਯਾਦ ਰੱਖਿਓ ਕਿ ਤੁਹਾਨੂੰ ਜੇ ਕਈ ਵਾਰੀ ਇੱਦਾਂ ਵੀ ਪੁੱਛਿਆ ਜਾਂਦਾ ਹੈ ਕਿ ਬੱਚਾ ਕਿਸ ਉਮਰ ਦੇ ਵਿੱਚ ਸਵਰ ਧੁਨੀਆਂ ਦੀ ਵਰਤੋਂ ਕਰ ਸਕਦਾ ਹੈਗਾ, ਤਾਂ ਉਹ ਕਿਹੜੇ ਮਹੀਨੇ ਦੇ ਵਿੱਚ ਹੁੰਦਾ ਹੈਗਾ, 4 ਮਹੀਨੇ ਦਾ ਬੱਚਾ ਜਿਹੜਾ ਹੈਗਾ ਸਵਰ ਧੁਨੀਆਂ ਦੀ ਵਰਤੋਂ ਕਰਨ ਸ਼ੁਰੂ ਕਰ ਦਿੰਦਾ ਹੈ। 6 ਮਹੀਨੇ ਦੇ ਵਿੱਚ ਜਿਹੜਾ ਬੱਚਾ ਹੈਗਾ ਸਵਰ ਉਚਾਰਨ, ਆਵਾਜ਼ ਸ਼ੈਲੀ ਨਾਲ ਉਚਾਰਨ ਕਰਨ ਅਤੇ ਆਪਣੇ ਪ੍ਰਤੀਕਿਰਿਆਵਾਂ ਦੇਣੀਆਂ ਸ਼ੁਰੂ ਕਰ ਦਿੰਦਾ ਹੈ। ਜਦੋਂ ਬੱਚੇ ਦਾ ਤੁਸੀਂ ਨਾਮ ਲੈ ਕੇ ਬੁਲਾਉਂਦੇ ਹੋ ਤਾਂ ਬੱਚਾ ਤੁਹਾਡੇ ਮਨੀ ਫੇਸ ਇੰਟਰੈਕਸ਼ਨ ਜਿਹੜਾ ਹੈਗਾ ਕਰਦਾ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਹੈ, ਕਿਉਂਕਿ ਉਹਦੇ ਨਾਮ ਦਾ ਜਿਹੜਾ ਹੈਗਾ ਆਪਣੇ ਨਾਮ ਨੂੰ ਉਹ ਪਛਾਣਨਾ ਸਿੱਖ ਜਾਂਦਾ ਉਦੋਂ ਤੱਕ, ਤਾਂ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਉਹਨਾਂ ਨੂੰ ਪਤਾ ਲੱਗ ਜਾਂਦੀਆਂ 6 ਮਹੀਨੇ ਦੇ ਵਿੱਚ। ਉਸ ਤੋਂ ਬਾਅਦ 8 ਮਹੀਨੇ ਦਾ ਜਿਹੜਾ ਬੱਚਾ ਹੁੰਦਾ ਹੈ ਬੁੜਬੜਾਪਣ ਨਾਲ ਸ਼ਬਦ ਦਾ ਜਿਹੜਾ ਹੈਗਾ ਸ਼ਬਦਾਂ ਦਾ ਜੋੜ ਕਰਨਾ ਜਿਹੜਾ ਹੈਗਾ ਉਹ ਵੀ ਸਿੱਖ ਜਾਂਦਾ ਹੈ, ਜਿਵੇਂ ਐਗਜ਼ਾਮਪਲ ਤੌਰ 'ਤੇ ਬਾਬਾ, ਪਾਪਾ, ਮਾਮਾ ਆਦਿ ਜਿਹੜੇ ਹੈਗੇ ਇਹ ਭਾਸ਼ਾ ਦਾ ਲੈਣ ਉਹ ਜਿਹੜੇ ਹੈਗੇ ਸ਼ਬਦ ਜਿਹੜੇ ਹੈਗੇ ਬੋਲਣੇ ਸਿੱਖ ਜਾਂਦਾ ਹੈਗਾ। 11 ਮਹੀਨੇ ਦਾ ਜਿਹੜਾ ਬੱਚਾ ਹੁੰਦਾ ਜੀ ਉਹ ਸ਼ਬਦਾਂ ਨੂੰ ਭਾਸ਼ਾ ਦੇ ਨਾਲ ਕਹਿੰਦਾ, ਜਿਵੇਂ 11 ਮਹੀਨੇ ਦਾ ਬੱਚਾ ਜਿਹੜਾ ਹੈਗਾ ਉਹ ਉਸਦੇ ਐਕਸਪ੍ਰੈਸ਼ਨ ਜਿਹੜੇ ਹੈਗੇ ਯੂਜ਼ ਕਰਦਾ
ਕੋਈ ਚੀਜ਼ ਜਿਹੜਾ ਹੈਗਾ ਜੇ ਉਹਨੂੰ ਭੁੱਖ ਲੱਗੀ ਆ ਤਾਂ ਚੀਜ਼ ਮੰਗਦਾ ਵੀ ਮੈਂ ਖਾਣੀ ਹੈ, ਠੀਕ ਹੈ। ਜੇ ਉਹਨੂੰ ਪਿਆਸ ਲੱਗੀ ਹੈ, ਠੀਕ ਹੈ, ਤਾਂ ਮਾਮਾ ਮਾਮਾ ਕਹਿ ਮਾਮਾ ਮਾਣੀ ਮਾਣੀ ਜਾਂ ਇੱਦਾਂ ਕਹਿ ਕੇ ਜਿਹੜਾ ਹੈਗਾ ਉਹ ਉਚਾਰਨ ਉਸ ਚੀਜ਼ਾਂ ਦਾ ਕਰਦਾ ਹੈਗਾ। 12 ਮਹੀਨੇ ਦਾ ਜਿਹੜਾ ਬੱਚਾ ਹੁੰਦਾ ਹੈਗਾ 2 ਜਾਂ 3 ਸ਼ਬਦਾਂ ਨੂੰ ਜਾਂ ਸ਼ਬਦਾਂ ਦੇ ਭਾਗਾਂ ਨੂੰ ਅਰਥ ਨਾਲ ਕਹਿਣਾ ਜੇ ਜਿਹੜਾ ਹੈਗਾ ਉਹ ਸਿੱਖ ਜਾਂਦਾ ਹੈਗਾ, ਉਹਨਾਂ ਅਰਥਾਂ ਦਾ ਜਿਹੜਾ ਹੈਗਾ ਉਸ ਸ਼ਬਦਾਂ ਦਾ ਜਿਹੜਾ ਹੈਗਾ ਉਹ ਪ੍ਰਯੋਗ ਕਰਨਾ ਸਿੱਖ ਜਾਂਦਾ। ਪ੍ਰਸ਼ਨ ਦੇ ਅੰਤ ਵਿੱਚ ਜਿਵੇਂ ਆਵਾਜ਼ ਦੀ ਗਤੀ ਤਬਦੀਲੀ ਕਰਨੀ, ਐਗਜ਼ਾਮਪਲ ਤੌਰ 'ਤੇ ਕਿਵੇਂ ਹੁੰਦਾ ਹੈ ਕਿ ਬੱਚਾ ਜਿਹੜਾ ਹੈਗਾ ਸਮਝਾਉਂਦਾ ਹੈ ਕਿ ਮੈਨੂੰ ਰੋਟੀ ਖਾਣੀ ਹੈ ਤਾਂ ਪਾਣੀ ਜਾਂ ਮੈਂ ਪਾਣੀ ਜਾਂ ਆਦਿ ਕੁਛ ਚੀਜ਼ਾਂ ਲੈਣੀਆਂ ਨੇ। ਕਹਿਣ ਦਾ ਮਤਲਬ ਕੀ ਹੈ, ਬੱਚਾ ਉਹ ਚੀਜ਼ਾਂ ਨੂੰ ਜਿਹੜਾ ਹੈਗਾ ਸਮਝਾਉਣਾ ਸਿੱਖ ਜਾਂਦਾ ਵੀ ਉਸ ਨੂੰ ਭੁੱਖ ਲੱਗੀ ਆ, ਉਸਨੇ ਰੋਟੀ ਖਾਣੀ ਹੈ, ਉਸਨੂੰ ਜਿਹੜੀ ਪਿਆਸ ਲੱਗੀ ਹੈ ਤਾਂ ਉਹਨੇ ਪਾਣੀ ਪੀਣਾ, ਇਹ ਆਦਿ ਚੀਜ਼ਾਂ ਜਿਹੜਾ ਹੈਗਾ ਨੋਰਮਲ ਚੀਜ਼ 'ਤੇ ਬੱਚਾ ਸਮਝਾਉਣ ਲੱਗ ਜਾਂਦਾ। ਅੱਛਾ, ਇੱਕ ਤੁਹਾਨੂੰ ਕੁਐਸਚਨ ਜਿਹੜਾ ਹੈਗਾ ਵਿੱਚ ਦੀ ਆਪਾਂ ਉਹ ਵੀ ਡਿਸਕਸ ਕਰ ਲੈਂਦੇ ਹਾਂ, ਬੱਚਾ ਕਦੋਂ ਆਪਣੇ ਨਾਮ ਪ੍ਰਤੀਕਿਰਿਆਵਾਂ ਦੇਣੀਆਂ ਸ਼ੁਰੂ ਕਰ ਦਿੰਦਾ, ਇਹ ਇਸੇ ਦੇ ਵਿੱਚੋਂ ਨਿਕਲਿਆ ਹੋਇਆ ਕੁਐਸਚਨ ਹੈ। ਤਾਂ ਉਹਦੇ ਵਿੱਚੋਂ ਬੱਚਾ ਕਦੋਂ ਦਿੰਦਾ, 1 ਮੰਥ ਦੇ ਵਿੱਚ, 5 ਮੰਥ ਦੇ ਵਿੱਚ, 10 ਮੰਥ ਦੇ ਵਿੱਚ ਜਾਂ 6 ਮੰਥ ਦੇ ਵਿੱਚ, ਤਾਂ ਕਦੋਂ ਦਿੰਦਾ ਜੀ ਬੱਚਾ ਆਪਣੇ ਨਾਮ ਪ੍ਰਤੀਕਿਰਿਆਵਾਂ ਸ਼ੁਰੂ ਦੇਣੀਆਂ ਕਦੋਂ ਸ਼ੁਰੂ ਕਰ ਦਿੰਦਾ, 6 ਮੰਥ ਦੀ ਉਮਰ ਦੇ ਵਿੱਚ ਬੱਚਾ ਕੀ ਕਰਦਾ ਵੀ ਭਾਈ ਆਪਣੇ ਨਾਮ ਦੇ ਨਾਲ ਸਿੱਖ ਜਾਂਦਾ। ਆਪਾਂ ਇੱਥੇ ਦੇਖਿਆ ਨਾ ਬੱਚੇ ਦਾ ਸਵਰ ਧੁਨੀਆਂ ਦੇ ਜਾਂ ਉਚਾਰਨ ਕਰ ਲੈਂਦਾ ਉਹ ਪ੍ਰਤੀਕਰਮਾ, ਜਦੋਂ ਬੱਚੇ ਦਾ ਤੁਸੀਂ ਨਾਮ ਲੈਂਦੇ ਹੋ ਤਾਂ ਬੱਚਾ ਤੁਹਾਡੇ ਬਣੀ ਫੇਸ ਜਿਹੜਾ ਹੈਗਾ ਇੰਟਰੈਕਸ਼ਨ ਜਿਹੜਾ ਹੈਗਾ ਵਧਾ ਦਿੰਦਾ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਹੈ 18 ਮਹੀਨੇ ਦਾ ਜਿਹੜਾ ਬੱਚਾ ਹੁੰਦਾ ਹੈ 5 ਤੋਂ ਲੈ ਕੇ 20 ਸ਼ਬਦਾਂ ਦਾ ਜਿਹੜਾ ਹੈਗਾ ਭੰਡਾਰ, ਜ਼ਿਆਦਾਤਰ ਨਾਮ ਨਾਊਨਸ ਜਿਹੜੇ ਹੈਗੇ ਆ ਵਾਰ ਵਾਰ ਸ਼ਬਦਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਦੁਹਰਾਉਣਾ ਸਿੱਖ ਜਾਂਦਾ ਹੈਗਾ, 2 ਸ਼ਬਦਾਂ ਨੂੰ ਜੋੜਨਾ ਜਿਹੜਾ ਹੈਗਾ ਉਹ ਸਿੱਖ ਜਾਂਦਾ, ਜਿਵੇਂ ਮੈਂ ਜਾਣਾ, ਠੀਕ ਹੈ, ਆਦਿ ਇੱਦਾਂ ਦੀਆਂ ਚੀਜ਼ਾਂ, ਐਗਜ਼ਾਮਪਲ ਤੌਰ 'ਤੇ ਜਿਵੇਂ ਮੈਂ ਜਾਣਾ, ਠੀਕ ਹੈ, ਇੱਦਾਂ ਦੀਆਂ ਚੀਜ਼ਾਂ ਉਹ ਕਹਿਣਾ ਸਿੱਖ ਜਾਂਦਾ। ਉਸ ਤੋਂ ਬਾਅਦ 2 ਸਾਲ ਦਾ ਜਿਹੜਾ ਬੱਚਾ ਹੁੰਦਾ 150 ਤੋਂ ਲੈ ਕੇ 500 ਸ਼ਬਦ ਤੱਕ ਦਾ ਜਿਹੜਾ ਹੈਗਾ ਭੰਡਾਰ ਜਿਹੜਾ ਹੈਗਾ ਉਹ ਹਾਸਲ ਕਰ ਲੈਂਦਾ, ਜਿਵੇਂ ਮੈਂ ਮੇਰਾ ਤੁਸੀਂ ਸ਼ਬਦ ਦੀ ਵਰਤੋਂ ਆਦਿ ਕਰਦਾ। ਘੱਟੋ ਘੱਟ 2 ਯੋਜਕਾਂ ਦੀ ਵਰਤੋਂ ਜਿਹੜਾ ਹੈਗਾ ਛੋਟੇ ਵਾਕਾਂ ਦੇ ਸ਼ਬਦਾਂ ਨੂੰ ਜੋੜਦਾ ਹੈ, ਅਤੇ ਜਿਸ ਨਾਲ 2 ਤੋਂ ਲੈ ਕੇ 3 ਹਿੱਸੇ ਬੋਲੇ ਜਾਂਦੇ ਹਨ, ਸ਼ਬਦਾਂ ਦੇ ਸਮਝਣ ਯੋਗ ਹਨ। ਅਤੇ ਇਹ ਸਾਰੀਆਂ ਚੀਜ਼ਾਂ ਕਿਹਦੇ ਦੁਆਰਾ ਦੱਸੀਆਂ ਗਈਆਂ ਸੀ, ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਦੱਸੀਆਂ ਗਈਆਂ ਸੀ ਪ੍ਰੋਫੈਸਰ ਸਮਿਤ ਦੁਆਰਾ। ਸਮਿਤ ਨੇ ਕਿਹਾ ਸੀਗਾ ਕਿ 2 ਸਾਲ ਦਾ ਬੱਚਾ ਸਿਰਫ 272 ਸ਼ਬਦਾਂ ਦੀ ਵਰਤੋਂ ਹੀ ਕਰ ਸਕਦਾ ਹੈਗਾ। ਤਾਂ ਇਹ ਜ਼ਰੂਰ ਯਾਦ ਰੱਖਿਓ ਕਿ 272 ਸ਼ਬਦਾਂ ਦੀ ਜਿਹੜੀ ਹੈਗੀ ਹੈ ਵਰਤੋਂ ਕਿਹੜੇ ਪ੍ਰੋਫੈਸਰ ਦੁਆਰਾ ਜਾਂ ਕਿਹੜੇ ਬੰਦੇ ਦੁਆਰਾ ਦੱਸੀ ਗਈ ਸੀ, ਪ੍ਰੋਫੈਸਰ ਸਮਿਤ ਦੁਆਰਾ। ਜੇ ਤੁਹਾਨੂੰ ਦੱਸਿਆ ਜਾਵੇ, ਪੁੱਛਿਆ ਜਾਵੇ ਪ੍ਰੋਫੈਸਰ ਸਮਿਤ ਦੁਆਰਾ ਕਿੰਨੇ ਸ਼ਬਦਾਂ ਦਾ ਜਿਹੜਾ ਹੈਗਾ ਬੱਚਾ 2 ਸਾਲ ਤੱਕ ਆਪਣਾ ਜਿਹੜੀ ਹੈਗੀ ਹੈ ਵਰਤੋਂ ਕਰ ਸਕਦਾ, ਤਾਂ ਤੁਸੀਂ ਜ਼ਰੂਰ ਯਾਦ ਰੱਖਿਓ ਭਾਈ 272 ਸ਼ਬਦਾਂ ਤੱਕ ਉਹ ਜਿਹੜੀ ਹੈਗੀ ਹੈ ਵਰਤੋਂ ਕਰ ਸਕਦਾ ਗਾ। 3 ਸਾਲ ਦਾ ਜਿਹੜਾ ਬੱਚਾ ਹੁੰਦਾ ਹੈਗਾ ਉਹ 9 ਤੋਂ ਲੈ ਕੇ 1000 ਸ਼ਬਦਾਂ ਦਾ ਜਿਹੜਾ ਭੰਡਾਰ ਜ਼ਿਆਦਾਤਰ ਸਿੱਖ ਜਾਂਦਾ ਹੈਗਾ, ਠੀਕ ਹੈ। ਕੁਝ ਭੂਤਕਾਲ ਅਤੇ ਕੁਝ ਬਹੁਵਚਨੀ ਨਾਮ ਆਦਿ ਜਿਹੜੀ ਦੀ ਵਰਤੋਂ ਉਹ ਜ਼ਰੂਰ ਭਾਗ ਲਿੰਗ ਰਾਹੀਂ ਅਤੇ ਉਮਰ ਦੇ ਬੋਲ ਦੇ ਸਕਣ ਆਦਿ ਜਿਹੜੀਆਂ, ਜਿਹੜਾ ਕਹਿਣ ਦਾ ਮਤਲਬ ਕੀ ਹੈ, ਜ਼ਿਆਦਾਤਰ ਜਿਹੜਾ ਉਹ ਬੱਚਾ ਜਿਹੜਾ ਹੈਗਾ 900 ਤੋਂ ਲੈ ਕੇ 1000 ਸ਼ਬਦਾਂ ਤੱਕ ਉਹ ਆਪਣੀ ਭਾਸ਼ਾ ਦਾ ਭੰਡਾਰ ਆਪਣੇ ਦਿਮਾਗ ਦੇ ਵਿੱਚ ਕਰ ਲੈਂਦਾ ਅਤੇ 90% ਬੋਲੀ ਸਮਝਣ ਯੋਗ ਹੋ ਜਾਂਦਾ ਉਹ, ਠੀਕ ਹੈ ਨਾ। ਤਾਂ ਜਿਹੜਾ ਬੱਚਾ ਹੈਗਾ ਉਹ ਉਮਰ ਦੇ ਹਿਸਾਬ ਨਾਲ ਉਹ 90% ਜਿਹੜੀ ਹੈਗੀ ਆ ਉਹਦੇ ਜਿਹੜੇ ਹੈਗੇ ਭਾਸ਼ਾ ਦਾ ਗਿਆਨ ਉਹਨੂੰ ਜ਼ਰੂਰ ਹੋ ਜਾਂਦਾ, ਜਿਵੇਂ ਭਾਰ ਕੱਦ ਲਿੰਗ ਉਮਰ ਆਦਿ ਬੱਚੇ ਨੂੰ ਪਤਾ ਲੱਗ ਜਾਂਦੇ ਨੇ ਉਦੋਂ ਜਿਹੜਾ ਹੈਗਾ। ਉਸ ਤੋਂ ਬਾਅਦ ਹੈ ਜੀ ਮੈਂਟਲ ਡਿਵੈਲਪਮੈਂਟ, ਬਹੁਤ ਵਧੀਆ ਟੋਪਿਕ ਹੈ ਮੈਂਟਲ ਡਿਵੈਲਪਮੈਂਟ ਦਾ, ਮਾਨਸਿਕ ਵਿਕਾਸ ਜਾਂ ਗਿਆਨਾਤਮਿਕ ਵਿਕਾਸ। ਪਹਿਲੇ 5 ਸਾਲ ਬੁੱਧੀ ਦਾ ਵਿਕਾਸ ਬੜੀ ਤੇਜ਼ੀ ਨਾਲ ਹੁੰਦਾ, ਇਹ ਜ਼ਰੂਰ ਯਾਦ ਰੱਖਿਓ। ਕਿਹੜੀ ਅਵਸਥਾ ਦੇ ਵਿੱਚ ਜਾਂ ਕਿਹੜੇ ਈਅਰ ਦੇ ਵਿੱਚ ਬੁੱਧੀ ਦਾ ਜਿਹੜਾ ਹੈਗਾ ਵਿਕਾਸ ਹੈ, ਕਿਹੜੇ ਸਾਲ ਤੱਕ ਹੁੰਦਾ ਹੈਗਾ, ਪਹਿਲੇ 5 ਸਾਲਾਂ ਤੱਕ ਬੁੱਧੀ ਦਾ ਵਿਕਾਸ ਹੈ ਜਿਹੜਾ ਉਹ ਬੜੀ ਤੇਜ਼ੀ ਨਾਲ ਹੁੰਦਾ ਹੈ, ਅਤੇ 10 ਸਾਲਾਂ ਤੱਕ ਬੁੱਧੀ ਦਾ ਵਿਕਾਸ ਲਗਭਗ 90% ਤੱਕ ਹੋ ਜਾਂਦਾ ਹੈ। ਕਹਿਣ ਦਾ ਮਤਲਬ ਕੀ ਹੈ, ਜਿਹੜਾ 10 ਸਾਲ ਦਾ ਬੱਚਾ ਹੁੰਦਾ ਹੈ ਤਾਂ ਉਹਦੀ ਜਿਹੜੀ ਬੁੱਧੀ ਦਾ ਵਿਕਾਸ ਹੈ ਉਹ ਲਗਭਗ 90% ਜਿਹੜਾ ਹੈਗਾ ਉਹ 10 ਸਾਲਾਂ ਦੇ ਵਿੱਚ ਹੋ ਜਾਂਦਾ ਹੈਗਾ। 16 ਸਾਲ ਤੱਕ ਦੀ ਬੁੱਧੀ ਦਾ ਵਿਕਾਸ ਜਿਹੜਾ ਹੈਗਾ ਸਿਖਰ 'ਤੇ ਹੁੰਦਾ, ਜਿਹੜਾ ਬੱਚਾ 16 ਸਾਲ ਦਾ ਹੈ ਉਹਦੀ ਬੁੱਧੀ ਦਾ ਜਿਹੜਾ ਵਿਕਾਸ ਹੈ ਉਹ ਜਮ੍ਹਾਂ ਸਿਖਰ 'ਤੇ ਹੁੰਦਾ, ਮਤਲਬ ਕਿ 100% ਜਿਹੜਾ ਹੈਗਾ ਉਹਦੀ ਬੁੱਧੀ ਦਾ ਵਿਕਾਸ ਹੋ ਜਾਂਦਾ। ਸਨੀਕਰ ਦੇ ਅਨੁਸਾਰ ਜਿਹੜਾ ਹੈਗਾ ਮਾਨਸਿਕ ਵਿਕਾਸ ਦੇ ਅੰਦਰ
मुख्य तौर पर मैंबरी कल्पनावां प्रतक अते संकल्प बड़ी तेजी नाल हुंदे ने। इह सिलकन ने दस्सिया सीगा कि मानसिक विकास जिहड़ा बच्चे दा हैगा है वह बड़ी तेजी नाल जिहड़ा हैगा ग्रोथ करदा जां वधदा हैगा। मानसिक दीआं विशेषतावां किहड़ियां हुंदियां ने, ज्ञान इंद्रियां दा विकास हुंदा है। मानसिक दी जिहड़ी दीआं विशेषतावां किहड़ियां ने, सब तों पहला इह है कि बच्चे दे ज्ञान इंद्रियां दे विच विकास होना। दूजा की है कि मानसिक विकास अंदर बच्चे दे भाषा दा विकास भी हुंदा हैगा। तीजा की है जिज्ञासा की मूल प्रकृति, बच्चे दे विच जिज्ञासा पैदा होंदी है नवें नवी चीज़ां नूं समझण लई, सीखण दे लई, ठीक है ना जी, जां नवें नवें सवाल पुछण दे लई जिहड़ी हैगी आ उह जिज्ञासा दा वाधा हुंदा हैगा। नंबर चार दे विच की है कि इस उम्र विच बच्चे की सोच अवस्था कमजोर हुंदी है, क्योंकि बच्चा वह सारियां चीज़ां बहुत डिवेलपमेंट उहदी बड़ी तेजी नाल हो जाती है, पर वो कुछ चीज़ा जिहड़ियां हैगियां समझण योग उहदे वस दे विचों बाहर हुंदियां ने। ਤਾਂ ਕਰਕੇ ਕੀ ਹੈ ਕਿ ਕੁਛ ਅਵਸਥਾ ਜਿਹੜੇ ਉਹਦੀ ਹੁੰਦੀ ਹੈ ਉਹ ਕਮਜ਼ੋਰ ਹੁੰਦੀਆਂ ਨੇ। ਮੈਂਟਲ ਡਿਵੈਲਪਮੈਂਟ ਐਟ ਅਰਲੀ ਚਾਈਲਡਹੁੱਡ ਸਟੇਜ, ਮਾਨਸਿਕ ਵਿਕਾਸ ਦੀਆਂ ਮੁੜਦੀਆਂ ਵਾਲ ਅਵਸਥਾਵਾਂ ਕਿਹੜੀਆਂ ਨੇ? ਤਾਂ ਸਭ ਤੋਂ ਪਹਿਲਾਂ ਜੀ ਸਪੀਚ ਡੈਫਿਸਿਸ। ਇਸ ਸਮੇਂ ਬੱਚੇ ਦੀ ਜਿਹੜੀ ਬੋਲ ਦੋਸ਼ ਬੋਲੀ ਹੈ ਜਾਂ ਬੋਲ ਦੋਸ਼ ਵਿੱਚ ਤਬਦੀਲੀ ਆਉਂਦੀ ਹੈ ਅਤੇ ਕੁਝ ਲਫ਼ਜ਼ ਜਿਹੜਾ ਹੈਗਾ ਉਹ ਉਲਟ ਲੈਣਾ ਸ਼ੁਰੂ ਕਰਦਾ, ਜਿਵੇਂ ਪਾਣੀ ਨੂੰ ਮੰਮ ਦੱਸਦਾ ਹੈ, ਠੀਕ ਹੈ ਨਾ ਜੀ। ਇਹ ਜ਼ਰੂਰੀ ਚੀਜ਼ਾਂ ਨੇ, ਬਹੁਤ ਜ਼ਰੂਰੀ ਕਿ ਮੈਂਟਲ ਡਿਵੈਲਪਮੈਂਟ ਜਦੋਂ ਅਰਲੀ ਚਾਈਲਡਹੁੱਡ ਕੇਅਰ ਦੇ ਵਿੱਚ ਕੀ ਹੈ ਕਿ ਬੱਚੇ ਦੀਆਂ ਜਿਹੜੀਆਂ ਹੈਗੀਆਂ ਕਾਫੀ ਸਪੀਚ ਦੇ ਵਿੱਚ ਜਿਹੜੀਆਂ ਹੈਗੀਆਂ ਤਬਦੀਲੀਆਂ ਦੇਖਣ ਨੂੰ ਮਿਲਦੀਆਂ, ਉਹ ਲਫ਼ਜ਼ਾਂ ਨੂੰ ਉਲਟਾ ਲੈਂਦਾ ਹੈ, ਪਾਣੀ ਨੂੰ ਜਿਵੇਂ ਮੰਮ ਦੱਸਣਾ, ਠੀਕ ਹੈ ਜੀ। ਇੰਟਰਸਟਡ ਇਨਕਰੀਜ਼, ਤਾਂ ਉਸ ਤੋਂ ਬੱਚੇ ਦੀਆਂ ਰੁਚੀਆਂ ਵੱਧ ਜਾਂਦੀਆਂ ਨੇ, ਬੱਚੇ ਦੀਆਂ ਜਿਹੜੀਆਂ ਰੁਚੀਆਂ ਨੇ ਉਹ ਵੱਧ ਜਾਂਦੀਆਂ ਨੇ। ਜਿਗਿਆਸਾ ਦੀ ਵੀ ਬੱਚੇ ਦੀ ਵਿੱਚ, ਜੇ ਨਵੀਆਂ ਨਵੀਆਂ ਚੀਜ਼ਾਂ ਨੂੰ ਸਿੱਖਣ ਦੀ ਜਿਗਿਆਸਾ ਹੈ ਉਹ ਵੀ ਬੱਚੇ ਦੀ ਕੀ ਹੋ ਜਾਂਦੀ ਹੈ, ਵੱਧ ਜਾਂਦੀ ਹੈ। ਆਮ ਤੌਰ 'ਤੇ ਆਮ ਵਰਤੋਂ ਵਿੱਚ ਵਾਲੀਆਂ ਚੀਜ਼ਾਂ ਦੇ ਨਾਮ ਸਿੱਖ ਲੈਣਾ, ਜਿਵੇਂ ਕਿ ਆਮ ਵਰਤੋਂ ਵਾਲੀਆਂ ਚੀਜ਼ਾਂ ਦੇ ਨਾਮ ਸਿੱਖ ਲੈਣਾ, ਰੋਟੀ ਖਾਣੀ ਹੈ, ਪਾਣੀ ਪੀਣਾ ਹੈ, ਠੀਕ ਹੈ, ਜਾਂ ਇਹਨਾਂ ਚੀਜ਼ਾਂ ਦੇ ਇਸ਼ਾਰਾ ਕਰਦਾ, ਇਹ ਸਾਰੀਆਂ ਚੀਜ਼ਾਂ ਕਾਹਦੇ ਵਿੱਚ ਆਉਂਦੀਆਂ? ਮੈਂਟਲ ਡਿਵੈਲਪਮੈਂਟ ਐਂਡ ਅਰਲੀ ਚਾਈਲਡਹੁੱਡ ਸਟੇਜ ਦੇ ਵਿੱਚ ਆ ਜਾਂਦੀਆਂ ਨੇ। ਲੇਟਰ ਚਾਈਲਡਹੁੱਡ, ਪਿਛਲੀ ਵਾਲ ਅਵਸਥਾ 6 ਤੋਂ ਲੈ ਕੇ 12 ਸਾਲ ਤੱਕ ਦੀ ਹੁੰਦੀ ਹੈ। ਪਿਛਲੀ ਵਾਲ ਅਵਸਥਾ ਸਮੇਂ ਵਿੱਚ ਬੱਚੇ ਦੇ ਭੌਤਿਕ ਵਿਕਾਸ ਦਾ ਸਮਾਂ ਹੁੰਦਾ ਹੈ ਅਤੇ ਐਗਜ਼ਾਮਪਲ ਤੌਰ 'ਤੇ ਨਵੇਂ ਤਜਰਬੇ ਅਤੇ ਨਵੀਆਂ ਗੱਲਾਂ ਸੋਚਣੀਆਂ ਸ਼ੁਰੂ ਕਰ ਦਿੰਦਾ ਹੈਗਾ। ਇਸ ਸਮੇਂ ਮਾਨਸਿਕ ਦ੍ਰਿਸ਼ਟੀਕੋਣ ਵਿਸ਼ਾਲ ਹੋ ਜਾਂਦਾ ਹੈ। ਇਹ ਜ਼ਰੂਰ ਯਾਦ ਰੱਖਿਓ ਕਿ ਇਸ ਸਮੇਂ ਜਿਹੜੇ ਬੱਚੇ ਦਾ ਦ੍ਰਿਸ਼ਟੀਕੋਣ ਹੈ ਵਿਸ਼ਾਲ ਹੋ ਜਾਂਦਾ, ਮਾਨਸਿਕ ਜਿਹੜਾ ਦ੍ਰਿਸ਼ਟੀਕੋਣ ਹੈ ਉਹ ਵੀ ਵਿਸ਼ਾਲ ਹੋ ਜਾਂਦਾ। ਇੱਕ ਸਮੇਂ ਬੱਚੇ ਨੂੰ ਪ੍ਰਤੱਖ ਗਿਆਨ ਆ ਜਾਂਦਾ, ਉਹ ਸਮੇਂ ਦੇ ਵਿੱਚ ਕੀ ਹੋ ਜਾਂਦਾ ਕਿ ਗਿਆਨ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਜਾਂਦਾ। 7 ਤੋਂ ਲੈ ਕੇ 11 ਸਾਲ ਦਾ ਬੱਚਾ ਜੋ ਆਪਣੀ ਅੱਖਾਂ ਅੱਗੇ ਚੀਜ਼ਾਂ ਦੇਖਦੇ ਹਨ ਉਹਨਾਂ ਨੂੰ ਐਜ਼ ਇਟ ਇਜ਼ ਤੁਹਾਨੂੰ ਦੱਸ ਸਕਦਾ ਹੈਗਾ, ਜਿਵੇਂ TV ਦੇਖਣਾ, ਸਿਨੇਮੇ ਦੇ ਵਿੱਚ ਕੋਈ ਮੂਵੀ ਵੇਖਣਾ, ਗੇਮਿੰਗ ਵਗੈਰਾ, ਮੋਬਾਈਲ ਵਗੈਰਾ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਣਾ ਸ਼ੁਰੂ ਕਰ ਦਿੰਦਾ ਹੈਗਾ। ਇਸ ਸਮੇਂ ਵਿੱਚ ਬੱਚਾ ਹਰ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈਂਦਾ ਹੈ ਅਤੇ ਹਿੱਸਾ ਲੈਣ ਲਈ ਉਹ ਜਿਹੜਾ ਹੈਗਾ ਪਰਫੈਕਟ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਹੈਗਾ ਤਰਕਪੂਰਨ ਵਿਸਤਾਰ ਕਰਨ ਦੀ ਸਮਰੱਥਾ ਜਿਹੜੀ ਹੈਗੀ ਆ ਉਹਦੇ ਵਿੱਚ ਵੀ ਵੱਧ ਜਾਂਦੀ ਹੈ। ਬੱਚੇ ਦੇ ਵਿੱਚ ਕੀ ਹੁੰਦਾ, ਕਲਪਨਾ ਸ਼ਕਤੀ ਦਾ ਵਿਕਾਸ ਹੋਣਾ ਸ਼ੁਰੂ ਹੋ ਜਾਂਦਾ। ਖੇਡਣਾ, ਜਿਵੇਂ ਗੇਮਾਂ ਕਰਨਾ, ਮੋਬਾਈਲ ਖੇਡਣ ਦੇ ਵਿੱਚ ਗੇਮਾਂ ਕਰਨੀਆਂ, ਉਹ ਸਾਰੀਆਂ ਚੀਜ਼ਾਂ ਸਮਝ ਦੇ ਵਿੱਚ ਹੈਗਾ। ਜਿਹੜਾ ਬੱਚਾ ਅੰਡਰਸਟੈਂਡਿੰਗ ਕਰ ਲੈ ਜਾਂਦਾ ਹਰੇਕ ਗੱਲ ਨੂੰ, ਹਰੇਕ ਗੱਲ 'ਤੇ ਦਲੀਲਬਾਜ਼ੀ ਜਿਹੜੀ ਹੈਗੀ ਆ ਡਿਬੇਟ ਕਰਨਾ ਸ਼ੁਰੂ ਕਰ ਦਿੰਦਾ ਇਸ ਉਮਰ ਦੇ ਵਿੱਚ, ਠੀਕ ਹੈ। ਇੰਟੈਕਸ਼ਨ ਵਗੈਰਾ, ਧਿਆਨ ਵਗੈਰਾ ਜਿਹੜਾ ਹੈਗਾ, ਇਹ ਸਾਰੀਆਂ ਚੀਜ਼ਾਂ ਦਾ ਵਿਕਾਸ ਜਿਹੜਾ ਹੈਗਾ ਇਸ ਉਮਰ ਦੇ ਵਿੱਚ ਹੋ ਜਾਂਦਾ। 10 ਤੋਂ ਲੈ ਕੇ 11 ਸਾਲ ਦੀ ਉਮਰ ਦੇ ਵਿੱਚ ਬੱਚੇ ਦੀ ਬੁੱਧੀ ਤੇਜ਼ ਹੋ ਜਾਂਦੀ ਹੈ। ਐਗਜ਼ਾਮਪਲ ਤੌਰ 'ਤੇ ਕਿ ਇਸ ਬੱਚੇ ਦੀ ਉਮਰ ਵਿੱਚ ਪਰੀਆਂ ਦੀਆਂ ਕਹਾਣੀਆਂ ਸੁਣਾਉਣਾ, ਜਿਵੇਂ ਆਪਾਂ ਬੱਚੇ ਨੂੰ ਕੀ ਕਰਦੇ ਹੈ ਸਵਾਉਣ ਵਾਸਤੇ ਨਵੀਆਂ ਜਿਹੜੀਆਂ ਹੈਗੀਆਂ ਕਹਾਣੀਆਂ ਸੁਣਾਉਂਦੇ ਹਾਂ, ਤਾਂ ਉਹ ਕਹਾਣੀਆਂ ਸੁਣ ਕੇ ਬੱਚੇ ਨੂੰ ਜਿਹੜਾ ਹੈਗਾ ਉਹ ਆਪਣੇ ਅੱਗੇ ਇੱਕ ਮੂਵਮੈਂਟ ਤਿਆਰ ਕਰਦਾ, ਕਾਸ਼ ਵੀ ਇੱਦਾਂ ਹੋਇਆ ਹੋਵੇਗਾ। ਇਹ ਸਾਰੀਆਂ ਚੀਜ਼ਾਂ ਕਿਸ਼ੋਰ ਅਵਸਥਾ ਵਿੱਚ ਮਾਨਸਿਕ ਅਤੇ ਗਿਆਨਾਤਮਿਕ ਵਿਕਾਸ, ਮੈਂਟਲ ਡਿਵੈਲਪਮੈਂਟ ਐਂਡ ਅਡਲਟਨੈਸ ਐਂਡ ਪੀਰੀਅਡ ਦਾ 12 to 19 ਈਅਰ, 12 ਤੋਂ ਲੈ ਕੇ 19 ਸਾਲ ਤੱਕ ਦਾ ਕਿਸ਼ੋਰ ਅਵਸਥਾ ਦੇ ਵਿੱਚ ਕੀ ਹੈ ਮਾਨਸਿਕ ਵਿਕਾਸ ਹੈ ਜਿਹੜਾ ਉਹ 100% ਹੋ ਜਾਂਦਾ ਹੈਗਾ। 18 ਸਾਲ ਦੀ ਉਮਰ ਦੇ ਵਿੱਚ ਉਹ ਕੀ ਹੋ ਜਾਂਦਾ ਹੈਗਾ ਸਿਖਰ 'ਤੇ ਹੁੰਦਾ। 18 ਸਾਲ ਦੀ ਉਮਰ ਦੇ ਵਿੱਚ ਕੀ ਹੋ ਬੰਦੇ ਦੀ ਕੀ ਬਣ ਜਾਂਦੀ ਹੈ ਭਾਈ, ਬੋਟ ਬਣ ਜਾਂਦੀ ਹੈ, ਇਹ ਵੀ ਜ਼ਰੂਰ ਯਾਦ ਰੱਖਿਓ। ਸੈਂਟਰਲੇ ਹਾਲ ਨੇ ਕਿਹਾ ਸੀ ਕਿ ਕਿਸ਼ੋਰ ਅਵਸਥਾ ਵਿੱਚ ਕੀ ਹੈ ਤਣਾਅ ਅਤੇ ਦਬਾਅ ਦਾ ਸਮਾਂ
ਹੁੰਦਾ ਹੈਗਾ। ਬੱਚੇ ਦੇ ਤਣਾਅ ਅਤੇ ਦਬਾਅ ਦਾ ਸਮਾਂ ਕਿਸ਼ੋਰ ਅਵਸਥਾ ਦੇ ਵਿੱਚ ਹੁੰਦਾ ਹੈ। ਇਹ ਕਿਹਨੇ ਕਿਹਾ ਸੀਗਾ? ਸੈਂਟਲੇ ਹਾਲ ਦੁਆਰਾ ਇਹ ਚੀਜ਼ਾਂ ਕਹੀਆਂ ਗਈਆਂ ਸੀਗੀਆਂ। ਕਿਸ਼ੋਰ ਅਵਸਥਾ ਵਿੱਚ ਬੌਧਿਕ ਕੰਮਾਂ ਵਿੱਚ ਦ੍ਰਿੜ ਰਹਿੰਦੇ ਹਨ। ਕਿਸ਼ੋਰ ਅਵਸਥਾ ਦੇ ਵਿੱਚ ਬੱਚਾ ਜਿਹੜਾ ਹੈਗਾ ਸਮੱਸਿਆ ਨੂੰ ਹੱਲ ਕਰਨਾ ਜਿਹੜਾ ਹੈਗਾ ਯੋਗ ਬਣਦਾ ਹੈਗਾ। ਕਿਸ਼ੋਰ ਅਵਸਥਾ ਵਿੱਚ ਬੱਚਾ ਜਿਹੜਾ ਹੈਗਾ ਸਮਾਜੀਕਰਨ ਵਿਕਾਸ ਹੋ ਜਾਂਦਾ, ਜਿਵੇਂ NCC NSS ਦੇ ਜਿਹੜੇ ਹੈਗੇ ਆ ਵਲੰਟੀਅਰ ਵਗੈਰਾ ਉਹ ਬਣਨੇ ਸ਼ੁਰੂ ਕਰ ਦਿੰਦੇ ਨੇ। ਸੋਸ਼ਲ ਡਿਵੈਲਪਮੈਂਟ ਸਮਾਜਿਕ ਵਿਕਾਸ 3 ਤੋਂ ਲੈ ਕੇ 6 ਸਾਲ, ਅਰਲੀ ਡਿਵੈਲਪਮੈਂਟ ਮੁੱਢਲੀ ਬਾਲ ਅਵਸਥਾ ਦੇ ਵਿੱਚ ਜਿਹੜਾ ਕਿਹੜਾ ਹੁੰਦਾ ਹੈਗਾ ਬਾਲ ਵਿਕਾਸ। ਸਮਾਜੀਕਰਨ ਜਿਹੜਾ ਹੈਗਾ ਪਹਿਲਾਂ, ਸਭ ਤੋਂ ਪਹਿਲਾਂ ਕੀ ਹੈ ਕਿ ਸਮਾਜੀਕਰਨ ਜਿਹੜਾ ਹੈਗਾ ਉਹਨਾਂ ਦਾ ਵਿਕਾਸ ਹੁੰਦਾ ਹੈਗਾ ਸਮਾਜੀਕਰਨ ਦਾ, ਤਾਂ ਉਹ ਕਿਹੜਾ ਹੁੰਦਾ ਹੈਗਾ ਸਮਾਜੀਕਰਨ ਦੇ ਵਿੱਚ ਬੱਚੇ ਦਾ ਜਿਹੜਾ ਹੈਗਾ ਸਮਾਜੀਕਰਨ ਤੋਂ ਸਮਾਜ ਤੋਂ ਜਿਹੜਾ ਹੈਗਾ ਉਹਦਾ ਜਿਹੜੀਆਂ ਸਮਾਜ ਦੇ ਵਿੱਚ ਰਹਿੰਦਾ, ਜਿਹੜੇ ਸਮਾਜ ਦੇ ਵਿੱਚ ਜਨਮ ਲੈਂਦਾ ਜਿਵੇਂ ਪਰਿਵਾਰ, ਸਕੂਲ, ਮਿੱਤਰ, ਸਮਾਜ ਆਦਿ, ਖੇਡਣ ਦਾ ਮੈਦਾਨ, ਇਹ ਸਾਰੀਆਂ ਚੀਜ਼ਾਂ ਨਾਲ ਕੀ ਹੁੰਦਾ ਹੈਗਾ ਬੱਚੇ ਦਾ ਸਮਾਜੀਕਰਨ ਵਿਕਾਸ ਜਿਹੜਾ ਹੈਗਾ ਹੋਣਾ ਸ਼ੁਰੂ ਹੋ ਜਾਂਦਾ ਹੈਗਾ। ਮੁੱਢਲੀ ਬਾਲ ਅਵਸਥਾ ਵਿੱਚ ਸਵੈ ਕੇਂਦਰਿਤ ਹੁੰਦੇ ਨੇ। ਮੁੱਢਲੀ ਬਾਲ ਅਵਸਥਾ ਦੇ ਵਿੱਚ ਬੱਚੇ ਕੀ ਹੁੰਦੇ ਨੇ? ਸਵੈ ਕੇਂਦਰਿਤ ਹੁੰਦੇ ਨੇ। ਅਤੇ ਮੁੱਢਲੀ ਬਾਲ ਅਵਸਥਾ ਦੇ ਵਿੱਚ ਬੱਚਾ ਜਿਹੜਾ ਹੈਗਾ 3 ਸਾਲ ਦੀ ਉਮਰ ਦੇ ਵਿੱਚ ਬਾਹਰ ਬੱਚਿਆਂ ਨਾਲ ਖੇਡਣਾ ਸ਼ੁਰੂ ਕਰ ਦਿੰਦਾ ਹੈਗਾ। ਇਹ ਵੀ ਜ਼ਰੂਰ ਯਾਦ ਰੱਖਿਓ ਕਿ ਮੁੱਢਲੀ ਜਿਹੜੀ ਬਾਲ ਅਵਸਥਾ ਹੈ ਉਹਦੇ ਵਿੱਚ ਕੀ ਕਰਦਾ ਬੱਚਾ, ਕਿ ਬੱਚਾ ਕੀ ਕਰਦਾ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਦੇ ਨਾਲ ਕੀ ਕਰਦਾ ਉਹ ਬਾਹਰ ਖੇਡਣ ਲਈ ਚਲਾ ਜਾਂਦਾ ਹੈਗਾ। 5 ਸਾਲ ਦੀ ਜਦੋਂ ਉਹਦੀ ਉਮਰ ਹੁੰਦੀ ਹੈ ਤਾਂ ਬੱਚਾ ਮਿੱਤਰਤਾ ਪੱਕਾ ਬਣਾ ਲੈਂਦਾ ਹੈਗਾ। ਕੁਛ ਜਿਹੜਾ ਹੈਗਾ ਦੋਸਤ ਮਿੱਤਰ ਜਿਹੜਾ ਹੈਗਾ 5 ਸਾਲ ਦੀ ਉਮਰ ਦੇ ਵਿੱਚ ਜਿਹੜਾ ਹੈਗਾ ਉਹ ਬਣਾਉਣੇ ਸ਼ੁਰੂ ਕਰ ਦਿੰਦਾ ਹੈਗਾ। ਮਿੱਤਰਤਾ ਜਿਹੜੀ ਹੈਗੀ ਆ ਉਹ ਪਾਉਣੀ ਸ਼ੁਰੂ ਕਰ ਦਿੰਦਾ, ਆਪਣੇ ਦੋਸਤ ਮਿੱਤਰ ਜਿਹੜੇ ਹੈ ਘਰ ਲੈ ਕੇ ਆਉਣਾ ਜਾਂ ਉਹਨਾਂ ਦੇ ਘਰ ਜਿਹੜਾ ਹੈਗਾ ਉਹ ਖੇਡਣ ਚਲੇ ਜਾਣਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ 5 ਸਾਲ ਦੀ ਉਮਰ ਦੇ ਵਿੱਚ ਬੱਚਾ ਕਰਨ ਲੈਂਦਾ ਹੈਗਾ। ਤਾਂ ਇਦੋਂ ਬਾਅਦ ਕੀ ਹੈ ਸੋਸ਼ਲ ਡਿਵੈਲਪਮੈਂਟ ਐਟ ਲੇਟਰ ਸਟੇਜ, ਪਿਛਲੀ ਬਾਲ ਅਵਸਥਾ ਦਾ ਜਿਹੜਾ ਹੈਗਾ 6 ਤੋਂ ਲੈ ਕੇ 12 ਸਾਲ ਦਾ ਸਮਾਂ ਦੇਖਾਂਗੇ, ਸਮਾਜਿਕ ਵਿਕਾਸ ਦੇ ਵਿੱਚ ਕਾਫੀ ਪਰਿਵਰਤਨ ਆਉਂਦੇ ਨੇ। ਦੂਸਰਾ ਕੀ ਹੈ ਕਿ ਪਿਛਲੀ ਬਾਲ ਅਵਸਥਾ ਵਿੱਚ ਬੱਚਾ ਸਕੂਲ ਵਿੱਚ ਦਾਖਲ ਹੋ ਜਾਂਦਾ ਹੈਗਾ। ਪਿਛਲੀ ਬਾਲ ਅਵਸਥਾ ਦੇ ਵਿੱਚ ਕੀ ਹੈ ਜ਼ਿਆਦਾਤਰ ਜ਼ਿਆਦਾ ਆਜ਼ਾਦ ਹੋ ਜਾਂਦੇ ਨੇ ਬੱਚੇ ਜਿਹੜੇ ਹੈਗੇ ਆ ਪਿਛਲੀ ਬਾਲ ਅਵਸਥਾ ਦੇ ਵਿੱਚ ਜ਼ਿਆਦਾਤਰ ਆਜ਼ਾਦ ਹੋ ਜਾਂਦੇ ਨੇ। ਇਸ ਅਵਸਥਾ ਦੇ ਵਿੱਚ ਬੱਚਾ ਜਿਹੜਾ ਹੈਗਾ ਸਮੂਹ ਗਰੁੱਪ ਬਣਾਉਣੇ ਸ਼ੁਰੂ ਕਰ ਦਿੰਦੇ ਨੇ। ਇਸ ਅਵਸਥਾ ਦੇ ਵਿੱਚ ਅੰਤਰ ਕਿਰਿਆਵਾਂ ਦਾ ਜਿਹੜਾ ਹੈਗਾ ਸਮਾਂ ਹੁੰਦਾ ਹੈ, ਤਾਂ ਅੰਤਰ ਕਿਰਿਆਵਾਂ ਜਿਹੜੀਆਂ ਅਲੱਗ ਅਲੱਗ ਕਿਰਿਆਵਾਂ ਜਿਹੜੀਆਂ ਹੈਗੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਇਸ ਅਵਸਥਾ ਦੇ ਵਿੱਚ ਸਮਾਜਿਕ ਗੁਣ ਜਿਹੜੇ ਹੈਗਾ ਬੱਚੇ ਸਿੱਖਦੇ ਨੇ, ਜਿਵੇਂ ਵੱਡਿਆਂ ਦਾ ਸਤਿਕਾਰ ਕਰਨਾ, ਠੀਕ ਹੈ, ਹਰ ਇੱਕ ਇਨਸਾਨ ਨੂੰ ਉਹਨਾਂ ਦੀ ਰਿਸਪੈਕਟ ਦੇ ਨਾਲ ਬੋਲਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਪਿਛਲੀ ਬਾਲ ਅਵਸਥਾ ਦੇ ਵਿੱਚ ਸਿੱਖ ਲੈਂਦੇ ਨੇ। 10 ਤੋਂ ਲੈ ਕੇ 11 ਸਾਲ ਦਾ ਜਿਹੜਾ ਹੈ ਵਿੱਚ ਲਿੰਗ ਦਾ ਅਨੁਪਾਤ ਜਿਹੜਾ ਹੈਗਾ ਵੱਧ ਜਾਂਦਾ ਹੈਗਾ। ਲੜਕੀਆਂ ਲੜਕੀਆਂ ਨਾਲ ਰਹਿਣਾ ਪਸੰਦ ਕਰਦੀਆਂ ਅਤੇ ਲੜਕੇ ਲੜਕਿਆਂ ਨਾਲ ਰਹਿਣਾ ਪਸੰਦ ਕਰਦੇ ਨੇ। ਕਹਿਣ ਦਾ ਮਤਲਬ ਕੀ ਹੈ 10 ਤੋਂ 11 ਸਾਲਾਂ ਦੀ ਉਮਰ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦਾ ਡਿਫਰੈਂਸ ਹੋਣਾ ਲਾਜ਼ਮੀ ਹੈ ਅਤੇ ਉਹ ਹੋ ਵੀ ਜਾਂਦਾ। ਜਿਹੜੀਆਂ ਫੀਮੇਲ ਨੇ ਉਹ ਫੀਮੇਲ ਦੇ ਨਾਲ ਰਹਿਣਾ ਪਸੰਦ ਕਰਨਗੀਆਂ, ਜਿਹੜੀਆਂ ਮੇਲ ਨੇ ਉਹ ਮੇਲ ਦੇ ਨਾਲ ਰਹਿਣਾ ਪਸੰਦ ਕਰਨਗੇ। ਇਸ ਅਵਸਥਾ ਦੇ ਵਿੱਚ ਆਤਮਿਕ ਵਿਕਾਸ ਹੋ ਜਾਂਦਾ ਹੈਗਾ ਜਿਹੜਾ, ਠੀਕ ਹੈ ਜੀ। ਪਿਛਲੀ ਬਾਲ ਅਵਸਥਾ ਦੇ ਵਿੱਚ ਵੱਡੀਆਂ ਜਿਹੜੀਆਂ ਹੈਗੀਆਂ ਨੁਕਤਾਚੀਨੀਆਂ ਸ਼ੁਰੂ ਹੋ ਜਾਂਦੀਆਂ ਨੇ। ਪਿਛਲੀ ਬਾਲ ਅਵਸਥਾ ਦੇ ਵਿੱਚ ਕੀ ਹੋ ਜਾਂਦਾ ਹੈਗਾ ਵੱਡੀਆਂ ਨੁਕਤੀਆਂ ਚਿੰਨੀਆਂ ਜਿਹੜੀਆਂ ਹੈਗੀਆਂ ਸ਼ੁਰੂ ਹੋ ਜਾਂਦੀਆਂ। ਇਸ ਬਾਲ ਅਵਸਥਾ ਦੇ ਵਿੱਚ ਸਮਾਜਿਕ ਪ੍ਰਵਾਨਗੀ ਲੈਣੀ ਸ਼ੁਰੂ ਕਰ ਦਿੰਦੇ ਨੇ। ਬੱਚੇ ਕੀ ਕਰਦੇ ਆ ਇਸ ਅਵਸਥਾ ਦੇ ਵਿੱਚ ਜੇ ਕਿਤੇ ਘੁੰਮਣ ਫਿਰਨ ਜਾਣਾ ਤਾਂ ਆਪਣੇ ਪੇਰੈਂਟਸ ਤੋਂ ਜਿਹੜਾ ਹੈਗਾ ਪੁੱਛੇ ਬਿਨਾਂ ਨਹੀਂ ਜਾਂਦੇ, ਤਾਂ ਉਸ ਕੀ ਹੈ ਪ੍ਰਵਾਨਗੀ ਲੈਣੀ ਜਿਹੜੀ ਹੈਗੀ ਆ ਜ਼ਿਆਦਾ ਸਮਝਦੇ ਨੇ। ਇਸ ਉਮਰ ਦੇ ਵਿੱਚ ਕੀ ਹੈ ਗਰੁੱਪ ਕੰਪੀਟੀਸ਼ਨ ਵੱਧ ਜਾਂਦੇ ਨੇ ਅਤੇ ਬੱਚੇ ਕੀ ਹੈ ਹਰੇਕ ਕੰਪੀਟੀਸ਼ਨ ਦੇ ਵਿੱਚ ਹੈਗੇ ਆ ਭਾਗ ਲੈਣਾ ਸਮਝਦੇ ਨੇ। ਲੈਂਗੁਏਜ ਡਿਵੈਲਪਮੈਂਟ ਭਾਸ਼ਾ ਵਿਕਾਸ ਜਿਹੜਾ ਹੈਗਾ ਨਤੀਨੀ ਭਾਸ਼ਾ ਦੇ ਲਿੰਗਣਾ ਤੋਂ ਜਿਹੜਾ ਹੈਗਾ ਇਹ ਲਿਆ ਗਿਆ ਜੀ। ਤਾਂ ਮਾਨਵ ਦੀ ਜਾਤੀ ਦੀ ਭਾਸ਼ਾ ਹੁੰਦੀ ਹੈ, ਮਾਨਵ ਕੀ ਹੈ ਜਾਤੀ ਦੀ ਇੱਕ ਭਾਸ਼ਾ ਹੈ। ਬੁਲੰਟ ਨੇ ਕਿਹਾ ਸੀ ਕਿ ਭਾਸ਼ਾ ਵਿਚਕਾਰ ਭਾਵ ਅਤੇ ਮਾਨਸਿਕ ਸਮੱਗਰੀ ਦੇ ਪ੍ਰਗਟਾਵੇ ਦਾ ਇੱਕ ਸਾਧਨ ਮੰਨਿਆ ਜਾਂਦਾ ਹੈ ਅਤੇ ਵਿਅਕਤੀ ਦੇ ਜੀਵਨ ਨੂੰ ਸਾਰਥਕ ਬਣਾਉਣ ਦੇ ਲਈ ਭਾਸ਼ਾ ਦਾ ਅਹਿਮ ਭੂਮਿਕਾ ਹੈ। ਜੇ ਤੁਹਾਨੂੰ ਪੁੱਛਿਆ ਜਾਵੇ ਭਾਸ਼ਾ ਦੀ ਅਹਿਮ ਭੂਮਿਕਾ ਜਿਹੜੀ ਹੈਗੀ ਹੈ ਕਿਹਦੇ ਬੰਦੇ ਦੁਆਰਾ ਦੱਸੀ ਗਈ ਸੀ, ਤਾਂ ਬੁਲਨੈੱਟ ਦੁਆਰਾ ਜਿਹੜਾ ਹੈਗਾ ਦੱਸੀ ਗਈ ਸੀ। ਸਟੇਜ ਆਫ ਲੈਂਗੁਏਜ ਡਿਵੈਲਪਮੈਂਟ, ਭਾਸ਼ਾ ਸਿੱਖਣ ਦੀਆਂ ਜਿਹੜੀਆਂ ਹੈਗੀਆਂ ਅਵਸਥਾ ਕਿਹੜੀਆਂ ਕਿਹੜੀਆਂ ਨੇ? ਬੰਬਲਿੰਗ ਜਿਹਨੂੰ ਕਿਹਾ ਜਾਂਦਾ ਬੁੜਬੁੜਾਉਣਾ, ਜਿਵੇਂ ਬਾਬਾ, ਮਾਮਾ, ਦਾਦਾ ਆਦਿ ਜਿਹੜਾ ਹੈਗਾ 5 ਮਹੀਨੇ ਊ ਕਰਨਾ, ਕੂ ਕੂ ਕਰਨਾ, ਇਹ ਜਿਹੜਾ ਹੈਗਾ ਸਿੱਖ ਜਾਂਦਾ ਹੈਗਾ। ਸਿੰਗਲ ਵਰਡਸ, ਇੱਕ
ਇਕਹਿਰੇ ਸ਼ਬਦ 10 ਤੋਂ ਲੈ ਕੇ 13 ਮਹੀਨੇ ਦੇ ਜਿਹੜਾ ਹੈਗਾ ਵਿੱਚ ਬੱਚਾ ਜਿਹੜਾ ਹੁੰਦਾ ਹੈ ਉਹ ਸ਼ਬਦਾਂ ਦਾ ਜਿਹੜਾ ਹੈਗਾ ਸਮਝਣ ਲੱਗ ਜਾਂਦਾ ਹੈ ਅਤੇ ਬੋਲਣ ਦੇ ਵਿੱਚ ਉਹਨਾਂ ਨੂੰ ਸ਼ਬਦਾਂ ਦੇ ਜਿਹੜਾ ਸਮਝਣ ਅਤੇ ਸਾਰੇ ਵਰਡ ਜਿਹੜੇ ਹੈਗੇ ਆ ਸਮਝ ਲੱਗਣ ਲੱਗ ਜਾਂਦੇ ਨੇ। ਉਸ ਤੋਂ ਬਾਅਦ ਹੈ ਟੂ ਵਰਡਸ, ਦੋ ਸ਼ਬਦ। 18 ਮਹੀਨੇ ਦਾ ਬੱਚਾ ਜਿਹੜਾ ਹੈਗਾ ਦੋ ਸ਼ਬਦਾਂ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੰਦਾ ਹੈਗਾ, ਜਿਵੇਂ ਮੈਂ ਉਹ ਚੀਜ਼ ਖਾਣੀ ਆ, ਮੰਮਾ ਮੈਂ ਜਾਣਾ ਹੈਗਾ, ਮੈਂ ਰੋਟੀ ਖਾਣੀ ਹੈ, ਇਹ ਸਾਰੀਆਂ ਚੀਜ਼ਾਂ ਮਲਟੀ ਵਰਡਸ। ਠੀਕ ਹੈ, ਕਦੋਂ ਤੱਕ ਬਹੁ ਸ਼ਬਦੀ ਵਾਕ ਜਿਹੜੇ ਹੈਗੇ ਆ ਉਹ ਕਦੋਂ ਤੱਕ ਸਿੱਖ ਜਾਂਦਾ ਹੈ? 2 ਸਾਲ ਦੀ ਉਮਰ ਵਿੱਚ ਬੱਚਾ ਛੋਟੇ ਅਤੇ ਬਹੁ ਸ਼ਬਦੀ ਵਾਕ, 2 ਜਾਂ 2 ਤੋਂ ਵੱਧ ਸ਼ਬਦਾਂ ਦਾ ਵਾਕ ਬਣਾਉਣਾ, ਜਿਵੇਂ ਮੰਮੀ ਮੇਰੀ ਹੈ, ਪਾਣੀ ਹੋਰ ਲੈਣਾ, ਜਿਵੇਂ ਜਿਵੇਂ ਉਹਦੀ ਜਿਹੜੀ ਹੈਗੀ ਆ ਉਮਰ ਵੱਧਦੀ ਹੈ ਉਵੇਂ ਉਵੇਂ ਉਹ ਸ਼ਬਦਾਂ ਦਾ ਉਚਾਰਨ ਕਰਿਆ ਜਾਂਦਾ। ਤਾਂ ਇਹ ਵੀ ਕਿਹਦੇ ਦੁਆਰਾ ਕਿਹਾ ਗਿਆ ਸੀਗਾ? ਤਾਂ ਇਹ ਵੀ ਕੀ ਕਿਹਾ, ਕਿਹਦੇ ਦੁਆਰਾ? ਸਮਿਤ ਦੁਆਰਾ, ਪ੍ਰੋਫੈਸਰ ਸਮਿਤ ਦੁਆਰਾ ਇਹ ਚੀਜ਼ਾਂ ਕਹੀਆਂ ਗਈਆਂ ਸੀ। ਅੱਜ ਦਾ ਜਿਹੜਾ ਸੈਸ਼ਨ ਸੀ ਇਹ ਆਪਣਾ ਸੈਸ਼ਨ ਸੀਗਾ। ਠੀਕ ਹੈ, ਅਤੇ ਵੱਧ ਤੋਂ ਵੱਧ ਇਹਨੂੰ ਜਿਹੜਾ ਹੈਗਾ ਸ਼ੇਅਰ ਕਰੋ ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਜੋ ਕੀ ਹੈ ਨਵੀਆਂ ਨਵੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂ। ਜੇ ਕਿਸੇ ਨੇ ਕੋਈ ਵੀ ਇਨਕੁਆਇਰੀ ਪੁੱਛਣੀ ਹੈ ਤਾਂ ਮੇਰਾ ਨੰਬਰ ਹੈ ਜੀ, ਠੀਕ ਹੈ, ਇਸ ਦੇ ਉੱਪਰ ਕੰਟੈਕਟ ਕਰਕੇ ਤੁਸੀਂ ਕੁਛ ਚੀਜ਼ਾਂ ਵੀ ਪੁੱਛ ਸਕਦੇ ਹੋ। ਇਹ ਮੇਰਾ ਜਿਹੜਾ ਹੈਗਾ ਵਟਸਐਪ ਅਕੈਡਮੀ ਦਾ ਵਟਸਐਪ ਨੰਬਰ ਹੈ, ਤੁਸੀਂ ਇਹ 'ਤੇ ਮੈਸੇਜ ਕਰਕੇ ਇਸ 'ਤੇ ਕੁਛ ਵੀ ਪੁੱਛ ਸਕਦੇ ਹੋ। 9464393531 ਇਹ ਜਿਹੜਾ ਹੈਗਾ ਅਕੈਡਮੀ ਦਾ ਨੰਬਰ ਹੈ। ਤਾਂ ਤੁਸੀਂ ਆਪ ਬਹੁਤ ਬਹੁਤ ਜਿਹੜਾ ਹੈਗਾ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਹੋਪ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਓਕੇ ਜੀ, ਥੈਂਕ ਯੂ, ਧੰਨਵਾਦ।